ألم تر كيف فعل ربك بأصحاب الفيل ألم يجعل كيدهم في تضليل وأرسل عليهم طيرا أبابيل ترميهم بحجارة وجعلهم كعصف معقول آمنت بالله صدق الله العظيم بسم الله الرحمن الرحيم السلام علیکم ابھی کتنے میں بہن بھائی سب ٹھیک ہوں گے اسی بات ساتھ آج کا بلاگ کرتے ہیں آغاز میری شکر اسپیشل چیز ریکویسٹ ہے جن میں نے ابھی تک ہر بلاگ سے سبسکرائب نہیں کیا اور جلدی سے سبسکرائب کریں بیل آئکن پر ضرور دبائیں کہ نئی آنے والی ویڈیو آپ تک برکت بہن بھائی تک پہنچ جائے اچھا جی آئی ڈی بھی ریکویسٹ اس طرح ہوں ماشاء اللہ پہ گئے تھے اور پہ گئے یار ایٹا سو سے ادھیا اندر باہر لے آئے اندر تو کچھ باہر پڑیا وا ابو کی طبیعت خراب سے اس لیے ابو کام نہیں کر سکتے تھے ہاں جی جن ساری آنٹی نے کار نہ کیتا انکل نے جن ساری فیملی اللہ میاں بھی تندرستی دے سیب دے میرے پاپا واسطے بھی دعا کرو میرے پاپا کی طبیعت بھی کافی خراب آ ہاں جی سارا کچھ مسئلہ کرے گا تیرے تیرے ساڈے گھر کے نال ہی ہریائی ہے ماشاء اللہ اندروں باہروں لیا اندر تو کچھ ساری باہر پی آ بھی کہ ساری تو ایک واشنگ بن جانا وا تو آٹا نہیں نہ لگ سکتی ہے الگ اٹھتے اٹھ آ رہے میں تو کہنا میں تو دعا کرتی رہی کہ ساری اٹھا آ جائے تو کچھ چلو کام اللہ اس چلا جائے ابو کی طبیعت بھی نہیں سی ٹھیک ہے نہ اس لیے تو کام اج نہیں چلا سکے ہے چاپا لایا پھر بھی پٹ گیا وا ان شاء اللہ صبح دیوار ہو جانی ہے تو آ بھی ڈگن والی سی بس بھی دیوار بھی ڈگن والی سی گل ہی آ جائے نا دیر ہی ہے انکل بھی تندرستی سے دے آنٹی جن بھی ساری آنٹی وا انکل آ اللہ میں تندرستی دے سے این کی دعا میں آنٹی واسطے کرتی ہوں انکل واسطے کرتی ہوں نا دیکھو ہوں ساری دیوار ہے نہیں ماشاء اللہ سگو مٹی بھی اتنے لا لی سی دیکھو دیکھو ماشاء اللہ سگو دیوار ہے نہیں دعا کریو کہ دعا دیوار ہو جائے اچھا جی میری طرف میں السلام علیکم ورحمۃ اللہ وبرکاتہ ماں بیٹی نے تلاوت کی اس کے بعد بہن بھائیوں نے جن بھی ویڈیو کرنی سے شیئر کی تھی مینوں کہہ رہے تھے جی ابو جی تھی آ بناؤ کیونکہ اچھی میری طبیعت کافی خراب سی کام بھی نہیں ہو سکیا جیسا کہ جی میرے بہن بھائی دیکھ رہے ہیں ہے جی دیوار کا ٹوٹا ساڈا یہ پھٹیاں تک وہ نکر تک جانا یہ رہ گیا وا تو یہ بالن وغیرہ جہاں وا پتے وغیرہ جو بھی پے اِسی چک لینا بھائی ہوں کہتے انہوں نے پے نے وہ چک لین گے اس بعد اللہ خیر کرے اسی اپنا کام جڑا وا سا شروع آ جڑا کچرا مچرا پیا یہ تو لگنا نہیں ہے اسی اس سائڈ تک کھی جا رہے ہیں پیلا پھر کلر جتنے لگ گئے پھر کلر فر کے دوسری ہٹی خراب کر دیں گے ٹھیک ہے جی تو اس بعد صبح ان شاء اللہ تیگے بھرے گئے نے تیگیا تو بعد یہ دیوار توڑا گے ہے سائڈ والی یہ کر دیں یہ بھی کر دیں یہاں کا ایرا جڑا وہ بھی بھرتے ہیں دیکھو ٹوٹے ٹوٹے کر کے آرے بھر رہے ہیں باقی آ واش روم جڑا ساڈا وا واش روم کے حالات جڑے تھی بھن بھائی دیکھ سکتے ہیں یہ بھی توڑ توڑ دیتا وا تقریب ہو گیا توڑ دیتا تقریباً اس بعد وہ دیوار اس سائڈ تو دوسری دیوار کا ساری سری ہے یہ پا دیتا جی سامنے
ਇਸ ਰਿਹਾ 5 ਫੁੱਟ ਚੌੜਾਈ 8 ਫੁੱਟ ਦਾ ਪੌਣੇ 8 ਫੁੱਟ ਵਾਈ ਨਿੱਕੇ ਵਾਸ਼ਰੂਮ ਇੱਥੇ ਤਿਆਰ ਹੋ ਜਾਏਗਾ ਉਸ ਤੋਂ ਬਾਅਦ ਅਗਲੀ ਸਾਈਡ ਤੇ ਨਲਕਾ ਆ ਜਾਣਾ ਉਹ ਵੀ ਤੁਹਾਨੇ ਤੇ ਸ਼ਾਮ ਪੈ ਗਈ ਨਿਆਣੇ ਵੀ ਥੋੜਾ ਪਾਈ ਖੜੇ ਨੇ ਆ ਜਿਹੜੀ ਮੋਟਰ ਹੈਗੀ ਇਹ ਥੋੜਾ ਜਿਹਾ ਬੈਂਡ ਪਾ ਕੇ ਅਸੀਂ ਉੱਪਰ ਚਲਾ ਜਾਾਂਗੇ ਇਹ ਜਗ੍ਹਾ ਤੇ ਲਵਾਵਾਂਗੇ ਨਲਕਾ ਜੀ ਤੇ ਇਹ ਜਿਹੜਾ ਸਾਡੇ ਨਲਕੇ ਦਾ ਨਲਕੇ ਦਾ ਖੁਰਾ ਭਾਵੇਂ ਬਰਤਨਾਂ ਧੋਣ ਲਈ ਨਹਾਉਣ ਧੋਣ ਲਈ ਬਣ ਜੂ ਤੇ ਨਾਲ ਹੀ ਇੱਥੇ ਵਾਸ਼ਿੰਗ ਮਸ਼ੀਨ ਵਗੈਰਾ ਵੀ ਰੱਖੀ ਜਾਏਗੀ ਇਹ ਹੈਗੀ ਜੀ ਸਾਡੀ ਕਿਚਨ ਇਹ ਥੋੜ੍ਹੀ ਜਿਹੀ ਇੱਟ ਅਸੀਂ ਲੈਣ ਦੀ ਆ ਇਹਦੇ ਨਾਲ ਥੋੜ੍ਹੀ ਇੱਟ ਬਾਹਰ ਪਈ ਆ ਖੁਸ਼ ਆ ਗਈ ਆ ਤੇ ਬਾਕੀ ਇਹ ਟਹਿ ਗਈ ਅਤੇ ਇਹ ਨਲਕਾ ਸਾਡਾ ਇਹ ਦੀਵਾਰ ਜਿਹੜੀ ਸਿੱਧੀ ਹੈ ਜਿੱਥੇ ਮੈਂ ਖੜੋਤਾ ਇਹ ਦੇਖ ਸਕਦੇ ਮੇਰੇ ਭੈਣ ਭਾਈ ਇਹ ਦੀਵਾਰ ਇਸੇ ਤਰ੍ਹਾਂ ਹੀ ਸਿੱਧੀ ਜਾਣੀ ਨਲਕੇ ਦੇ ਵਿੱਚ ਆ ਰਹੀ ਨਲਕਾ ਕੱਢਣਾ ਪੈ ਜਾਣਾ ਇੱਥੋਂ ਅਤੇ ਇਹ ਵੀ ਨਲਕੇ ਦੀਵਾਰ ਸਿੱਧੀ ਹੋ ਜਾਵੇ ਛਾਪਰ ਵੀ ਸੁਬਾਹ ਇਨਸ਼ਾਅੱਲਾ ਲਾ ਦਿਆਂਗੇ ਕਿਉਂਕਿ ਦੀਵਾਰ ਇਨਸ਼ਾਅੱਲਾ ਖੈਰ ਕੀਤੀ ਕਾਫੀ ਤਬੀਅਤ ਬਿਹਤਰ ਆ ਸਵੇਰ ਤੱਕ ਇਹ ਵੀ ਅਸੀਂ ਲਾ ਦੇਣੀ ਹੈ ਅਤੇ ਛਾਪਰ ਲਾ ਦਿਆਂਗੇ ਛਾਪਰ ਲਾਉਣ ਤੋਂ ਬਾਅਦ ਦੀਵਾਰ ਸਾਡੀ ਪਰਦਾ ਹੋ ਜਾਏਗਾ ਮੁੜ ਕੇ ਇਹ ਖੋਲਣਾ ਜਿਹਾ ਢਾਵਾਂਗੇ ਜਿਹੜਾ ਖੜਾ ਸਾਹਮਣੇ ਖਤਰਾ ਰਹਿੰਦਾ ਜਿਹੜੇ ਆਸਰਾ ਕੀਤਾ ਕਿ ਪਰਦਾ ਹਰਿਆ ਜਿਹਾ ਬਾਕੀ ਬੇਗਾਂ ਰੋਟੀਆਂ ਵਗੈਰਾ ਇੱਥੇ ਬਣਾ ਰਹੀ ਸ਼ਾਮ ਕਾਫੀ ਪੈ ਗਈ ਹੋਈ ਹੈ ਅੱਲਾ ਖੈਰ ਕਰੇ ਦੇਖਦੇ ਬੱਚਿਆਂ ਨੇ ਕਿਵੇਂ ਰੌਲਾ ਪਿੱਛੇ ਚੱਕਿਆ ਮੰਜੀਆਂ ਮੰਜੀਆਂ ਜਿਸ ਤਰੀਕੇ ਨਾਲ ਮੈਂ ਆਈਆਂ ਪੁੱਟੀ ਸਿੱਧੀ ਠਾ ਲਈਆਂ ਇੱਕ ਵਾਰੀ ਸੈਟਿੰਗ ਹੋਏਗੀ ਫਿਰ ਆਪਣੇ ਘਰ ਦੀ ਅੱਛੇ ਤਰੀਕੇ ਦੇ ਨਾਲ ਸੈਟਿੰਗ ਹੋ ਜਾਏਗੀ ਫਿਰ ਆਪਾਂ ਪੂਰੇ ਹਿਸਾਬ ਨਾਲ ਮੰਜੀਆਂ ਬਣ ਜਾਣ ਦੱਥਿਆ ਕਰਨਗੀਆਂ ਅਤੇ ਵੀਡੀਓ ਅੱਜ ਅਸੀਂ ਜ਼ਿਆਦਾ ਲੰਬੀ ਨਹੀਂ ਛੋਟੀ ਜਿਹੀ ਵੀਡੀਓ ਬਣਾ ਰਹੇ ਹਾਂ ਜੀ ਬਾਕੀ ਬਹੁਤ ਬਹੁਤ ਸ਼ੁਕਰੀਆ ਮੇਰੇ ਭੈਣ ਭਾਈਆਂ ਦਾ ਜਿਨ੍ਹਾਂ ਨੇ ਇੱਥੋਂ ਤੱਕ ਮੈਨੂੰ ਪਹੁੰਚਾਤਾ ਮੇਰੇ ਭੈਣਾਂ ਦਾ ਭਾਈਆਂ ਦਾ ਅੱਲਾਹ ਤਾਲਾ ਨਾਲ ਬਹੁਤ ਜ਼ਿਆਦਾ ਦੇ ਅੱਲਾ ਤੰਦਰੁਸਤੀ ਸਿਹਤ ਦੇਵੇ ਅੱਲਾਹ ਪਾਕ ਆਪਾਂ ਨੇ ਹਿਫਜ਼ੋ ਇਮਾਨ 'ਚ ਰੱਖਿਆ ਅੱਲਾਹ ਪਾਕ ਜੀ ਮੇਰੇ ਭੈਣ ਭਾਈਆਂ ਸਭ ਨੂੰ ਜਿੰਨੇ ਵੀ ਦੇਖਣ ਵਾਲੇ ਨੇ ਔਰ ਜਿਨ੍ਹਾਂ ਨੇ ਤਾਵਨ ਕੀਤਾ ਵਾ ਜਿੱਥੇ ਵੀ ਯੂਕੇ 'ਚ ਜਿੱਥੇ ਜਿੱਥੇ ਵੀ ਬੈਠੇ ਨੇ ਅਮੈਰੀਕਾ ਮਦੀਨ ਜਰਮਨੀ 'ਚ ਅੱਲਾਹ ਪਾਕ ਉਹਨਾਂ ਜੀ ਮਦੀਨੇ ਵਾਲੇ ਦੀ ਅੱਲਾਹ ਜ਼ਿਆਰਤ ਕਰਾਇਆ ਜੀ ਆਮੀਨ ਸੁਮਾ ਆਮੀਨ ਅੱਲਾਹ ਪਾਕ ਉਹਨਾਂ ਦੇ ਬੱਚਿਆਂ ਨੂੰ ਸਿਹਤ ਔਰ ਤੰਦਰੁਸਤੀ ਦੇਵੇ ਮਾਸ਼ਾਅੱਲਾ ਜਿਵੇਂ ਅਸੀਂ ਖੁਸ਼ ਹਾਂ ਇੱਕ ਟੁੱਟਾ ਜਿਹਾ ਘਰ ਦੇ ਵਿੱਚ ਗੁਜ਼ਾਰਾ ਕਰ ਰਹੇ ਸੀ ਇਸ ਵੇਲੇ ਮਾਸ਼ਾਅੱਲਾ ਦੋ ਕਮਰੇ ਬਣ ਕੇ ਚਾਰ ਦੀਵਾਰੀ ਵੀ ਹੋ ਰਹੀ ਆ ਅੱਛੇ ਘਰ ਸੋਹਣੇ ਜੋ ਖੁਆਬ ਸਾਡਾ ਵੀ ਪੂਰਾ ਹੋ ਗਿਆ ਹੈ ਨਾ ਭੈਣਾਂ ਭਾਈਆਂ ਦੇ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਸਾਡਾ ਖਾਬ ਪੂਰਾ ਕਰਾਇਆ ਕਰਾਉਣ ਵਾਲੀ ਮਾਲਕ ਦੀ ਜ਼ਾਤ ਹੁੰਦੀ ਅੱਲਾਹ ਪਾਕ ਦੀ ਜ਼ਾਤ ਜੀ ਜਿਹਨੂੰ ਦਿੰਦੀ ਅੱਲਾਹ ਪਾਕ ਦੀ ਜ਼ਾਤ ਦਿੰਦੀ ਅੱਲਾਹ ਪਾਕ ਦੀ ਜ਼ਾਤ ਹੀ ਜੋ ਕਰਦੀ ਅੱਲਾਹ ਪਾਕ ਦੀ ਜ਼ਾਤ ਕਰਦੀ ਹੈ ਜੀ ਅੱਲਾਹ ਦਾ ਲੱਖ ਤੇ ਕਰੋੜ ਵਾਰੀ ਸ਼ੁਕਰ ਅਦਾ ਕਰਦੇ ਹਾਂ ਇਹ ਸਾਰਾ ਜੋ ਹੋ ਰਿਹਾ ਵਾ ਅੱਲਾਹ ਪਾਕ ਦੀ ਜ਼ਾਤ ਦੀ ਤਰਫੋਂ ਹੋ ਰਿਹਾ ਜੀ ਅੱਲਾਹ ਪਾਕ ਦੀ ਜ਼ਾਤ ਜਿਹੜੇ ਚੰਗੇ ਔਰ ਪਿਆਰੇ ਦੁਨੀਆਂ 'ਤੇ ਜਿਹੜੇ ਪਿਆਰੇ ਅੱਲਾਹ ਤਾਲਾ ਨੂੰ ਉਹਨਾਂ ਨੂੰ ਹੌਸਲਾ ਦਿੰਦਾ ਉਹਨਾਂ ਨੂੰ ਜਜ਼ਬਾ ਦਿੰਦਾ ਉਹਨਾਂ ਦੇ ਕਾਰੋਬਾਰ 'ਚ ਬਰਕਤ ਪਾਉਂਦਾ ਅਤੇ ਉਹ ਫਿਰ ਭੈਣ ਭਾਈਆਂ ਨੂੰ ਇੱਦਾਂ ਜਿਹੜੇ ਉਹਨਾਂ ਵਾਸਤੇ ਥੋੜ੍ਹਾ ਜਿਹਾ ਤਾਵਨ ਕਰਦੇ ਆ ਅਤੇ ਅੱਲਾਹ ਪਾਕ ਅੱਜ ਉਹਨਾਂ ਦਾ ਤਾਵਨ ਇੱਥੇ ਕੀਤਾ ਹੋਇਆ ਅੱਲਾਹ ਪਾਕ ਅਰਸ਼ਾਂ 'ਤੇ ਪਤਾ ਨਹੀਂ ਕਿੰਨਾ ਕੁ ਤਾਵਨ ਉਹਨਾਂ ਦੇ ਨਾਲ ਕਰੇਗਾ ਜੀ ਅਤੇ ਠੀਕ ਹੈ ਜੀ ਮੇਰੇ ਭੈਣ ਭਾਈ ਨਾਲ ਜੀ ਵੀਡੀਓ ਵੀ ਨਹੀਂ ਜ਼ਿਆਦਾ ਬਣਾਈ ਜਾਂਦੀ ਅਤੇ ਇਹ ਸਾਡੀ ਅੱਜ ਦੀ ਵੀਡੀਓ ਮੇਰੇ ਭੈਣ ਭਾਈ ਨੂੰ ਪਸੰਦ ਆਵੇ ਲਾਈਕ ਸ਼ੇਅਰ ਜ਼ਰੂਰ ਕਰਿਆ ਜੀ ਆਪਣੀਆਂ ਦੁਆਵਾਂ ਸਾਨੂੰ ਯਾਦ ਰੱਖ ਅਸੀਂ ਹਮੇਸ਼ਾ ਆਪਣੇ ਭੈਣ ਭਾਈ ਨੂੰ ਯਾਦ ਕਰਦੇ ਹਾਂ ਬਹੁਤ ਬਹੁਤ ਸ਼ੁਕਰੀਆ ਮੇਰੇ ਭੈਣ ਭਾਈਆਂ ਦਾ ਅੱਲਾ ਹਾਫਿਜ਼।